ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ? ਆਈ ਹੋਪ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਆਈ ਹੋਪ ਐਵਰੀਥਿੰਗ ਇਜ਼ ਗੋਇੰਗ ਔਨ ਗੁੱਡ। ਅਤੇ ਅੱਜ ਇਟਸ ਮੰਡੇ ਅਤੇ ਮੈਂ ਜਸਟ ਚਿਲਿੰਗ ਐਟ ਹੋਮ ਐਂਡ ਮੈਂ ਚੱਲਿਆ ਵਾਂ ਹੁਣ ਮਾਈਕ ਲੈਣ। ਤੁਸੀਂ ਸਟਾਰਟਿੰਗ ਤੋਂ ਫੋਲੋ ਕਰ ਰਹੇ ਹੋ ਗਾਇਸ ਵੁੱਡ ਹੈਵ, ਤੁਹਾਨੂੰ ਪਤਾ ਹੋਊਗਾ ਕਿ ਮੈਂ ਮਾਈਕ ਲਿੱਤਾ ਸੀਗਾ ਗ੍ਰੀਨ ਲਾਇਨ ਦਾ ਵਾਇਰਲੈਸ ਮਾਈਕ ਸੀਗਾ ਐਪਲ ਦਾ, ਕਿਉਂਕਿ ਇੱਥੇ ਮਿਲਦੇ ਨਹੀਂ ਹੈਗੇ ਲਾਈਕ। ਅਤੇ DJI ਦਾ ਹੈਗੇ ਨੇ ਬੱਦੇ ਉਸ ਟੂ ਐਕਸਪੈਂਸਿਵ DJI ਦੇ। ਸੋ ਇਹ ਮਾਈਕ ਦਾ ਕੀ ਹੋਇਆ ਸੀ, ਇਹਦਾ ਟੁੱਟ ਗਿਆ ਸੀਗਾ ਜਿਹੜਾ ਫੋਨ 'ਚ ਲੱਗਦਾ ਕਿ ਆਈ ਡੋਂਟ ਨੋ ਵਟ ਡੂ ਵੀ ਕਾਲ ਦਿਸ। ਅੱਜ ਤੁਸੀਂ ਦੇਖ ਸਕਦੇ ਹੋ ਇਟਸ ਬੈਂਡ। ਇਹ ਕੀ ਹੋਇਆ ਸੀ, ਮੈਂ ਮਾਈਕ ਲਗਾਇਆ ਹੋਇਆ ਸੀ ਅਤੇ ਮੇਰੀ ਜੇਬ 'ਚ ਸੀਗਾ ਅਤੇ ਮੈਂ ਫੋਨ ਜੇਬ 'ਚ ਪਾਇਆ ਅਤੇ ਮਾਈਕ ਦਾ ਉਹ ਟਰਾਂਸਮੀਟਰ ਕਹਿੰਦੇ ਆ ਜਾਂ ਟਰਾਂਸਮੀਟਰ ਕਹਿੰਦੇ ਆ ਸ਼ਾਇਦ, ਮਾਈਕ ਦਾ ਟਰਾਂਸਮੀਟਰ ਬੈਂਡ ਹੋ ਗਿਆ। ਸੋ ਆ ਹੋਇਆ ਤਾਂ ਮੈਂ ਹੁਣ ਇਹੋ ਜਿਹਾ ਇੱਕ ਨਵਾਂ ਮਾਈਕ ਲੈਣ ਚੱਲਿਆ। ਬਹੁਤ ਵਧੀਆ ਕੁਆਲਿਟੀ ਦਾ ਮਾਈਕ ਸੀਗਾ ਅਤੇ ਵਰਥ ਇਟ ਸੀਗਾ ਅਤੇ ਚੀਪ ਸੀਗਾ। ਅਰਾਊਂਡ ਆਈ ਥਿੰਕ ਸੋ ਮੈਂ 150 ਦਾ ਖਰੀਦਿਆ ਸੀ ਉਦੋਂ, 150,000 ਤਨਜ਼ਾਨੀਅਨ ਸ਼ਿਲਿੰਗਸ। ਮੈਂ ਤੁਹਾਡੇ ਡਾਲਰਸ ਪਾ ਦੂੰਗਾ। ਅਤੇ ਅੱਜ ਮੈਂ ਕਿਹਾ ਵਲੌਗ ਵੀ ਸ਼ੂਟ ਕਰ ਲਿਆ, ਅੱਜ ਫਰੀ ਹੈਗੇ ਹਾਂ ਕਿਉਂਕਿ ਲਾਈਕ ਅਰਾਊਂਡ ਸਿੰਸ 2 ਵੀਕਸ ਮੈਂ ਕੁਝ ਸ਼ੂਟ ਨਹੀਂ ਕੀਤਾ ਅਤੇ ਅਪਲੋਡ ਵੀ ਨਹੀਂ ਕੀਤਾ। ਮੈਂ ਜਦ ਟ੍ਰਿਪ ਤੋਂ ਵਾਪਸ ਆਇਆ ਉਹਦੀ ਵੀਡੀਓ, ਉਸ ਤੋਂ ਬਾਅਦ ਮੈਂ ਵੀਡੀਓ ਬਣਾਈ ਸੀ ਲੋਗੋ ਸੋਪ ਅਤੇ ਗੱਡੀ ਵਾਸ਼ ਕਰਵਾਉਣ ਦੀ। ਉਹਦੀ ਵੀਡੀਓ ਮੈਂ ਹੁਣ ਐਡਿਟ ਕੀਤੀ ਹੈ, ਰੈਂਡਰ ਹੋ ਰਹੀ ਆ ਅਤੇ ਅੱਜ ਅਪਲੋਡ ਹੋ ਜੂਗੀ। ਅੱਜ ਮੰਡੇ ਆ ਅਤੇ ਉਸ ਤੋਂ ਬਾਅਦ ਇੱਕ ਹੋਰ ਮੇਰੇ ਕੋਲ ਵੀਡੀਓ ਹੈਗੀ ਆ। ਆਈ ਥਿੰਕ ਆਈ ਡੋਂਟ ਰਿਮੈਂਬਰ ਕਿਹਦੀ ਵੀਡੀਓ ਆ ਕਿਉਂਕਿ ਮੈਂ 2 ਹਫ਼ਤੇ ਤੱਕ ਸ਼ੂਟ ਹੀ ਨਹੀਂ ਕੀਤਾ। ਸੋ ਉਹ ਵੀ ਵੀਡੀਓ ਪਈ ਆ। ਅਤੇ ਅੱਜ ਰਾਤ ਨੂੰ ਆਪਾਂ ਮੂਵੀ ਵੀ ਦੇਖਣ ਜਾ ਰਹੇ ਹਾਂ। ਟਾਈਗਰ 3 ਆ ਗਈ ਆ, ਕੱਲ੍ਹ ਹੀ ਰਿਲੀਜ਼ ਹੋਈ ਆ ਅਤੇ ਮੈਂ ਤੁਹਾਨੂੰ ਦੱਸੂੰਗਾ ਕੀ ਸਟੋਰੀ ਸੀ। ਮੈਨੂੰ ਟਿਕਟਸ ਮੈਂ ਲੈ ਲਈਆਂ ਸੀ ਪਹਿਲਾਂ ਹੀ ਅਤੇ ਰਾਤ ਨੂੰ ਜਦ ਚੱਲਾਂਗੇ ਉਦੋਂ ਦਿਖਾਵਾਂਗੇ। ਰਾਤ ਦੇ 10 o'clock 'ਤੇ ਸ਼ੋਅ ਜਾਵਾਂਗੇ। ਸੋ ਹੁਣ ਚੱਲਦੇ ਹਾਂ ਮਾਈਕ ਲੈ ਕੇ ਆਉਣਾ ਤਾਂ ਆਪਣੇ ਫੋਨ ਦਾ ਕੇਸ ਲੈ ਕੇ ਆਉਣਾ 11 Pro Max ਕੇਸ ਖਰਾਬ ਹੋਇਆ ਹੋਇਆ ਕਭੀ ਸਾ, ਇਟਸ ਅਬਾਊਟ ਟੂ ਖਤਮ ਹੋਇਆ ਕਭੀ ਸਾ। ਹੁਣ ਤਾਂ ਦੁਕਾਨ ਹੈਗੀ और बाप दी जी भाई, कैसे हो? ऑल गुड बॉस। माइक और कोई नहीं है ग्रीन लाइन के अलावा? बढ़िया वाला वही है। ਤਾਂ ਇਹ ਮਾਈਕ ਹੈਗਾ। ਮੇਰੇ ਬਾਲ ਕਿੱਧਰ ਜਾ ਰਹੇ ਨੇ, ਬਾਲ ਕਟਾਣੇ ਨੇ ਟਾਈਮ ਨਹੀਂ ਮਿਲਦਾ। ਤਾਂ ਮਾਈਕ ਹੈਗਾ ਗ੍ਰੀਨ ਲਾਇਨ ਦਾ, ਪਹਿਲਾਂ ਵੀ ਲੈ ਕੇ ਗਿਆ ਸੀਗਾ। ਕਿਤਨੇ का है भाई ये? 110 ਦਾ। ਪਹਿਲੇ ਕਿਤਨੇ 120 का था? 120K ਦਾ ਸੀਗਾ, 110K ਦਾ ਦੇ ਰਿਹਾ। ਅਤੇ 11 ਦਾ केस। ये कैसा प्लास्टिक का है या रबर का है? रबर का केस आ। और मुझे गिम्बल मिलेगा? गिम्बल मंगवा दोगे? या केस हैगा? कितना होगा टोटल? 120। 10,000 का केस और 110 का माइक। सो भैया कैमरा शाही है इसलिए आते नहीं हैं आगे और सम पर्सनल इश्यूज़ इसीलिए। सो इनकी दुकान है यहाँ पे BTB राउंड अबाउट पे कॉर्नर पे, अरबाब इलेक्ट्रॉनिक्स। इंस्टाग्राम है ना आपका? मैं नीचे डिस्क्रिप्शन में डाल दूँगा। इफ़ यू वांट टू बाय एनी इलेक्ट्रॉनिक स्टफ, चार्जर्स, कुछ भी, तो ਇੱਥੇ ਆ ਕੇ ਲੈ ਸਕਦੇ ਹੋ ਅਰਬਾਬ ਇਲੈਕਟ੍ਰੋਨਿਕਸ ਤੋਂ। ਹਾਂਜੀ, ਤਾਂ ਮੈਂ ਮਾਈਕ ਲੈ ਆਇਆ ਅਤੇ ਉਹ ਥੋੜ੍ਹਾ ਜਿਹਾ ਕੈਮਰਾ ਸ਼ਾਈ ਸੀਗੇ ਅਤੇ ਡਿਊ ਟੂ ਸਮ ਅਦਰ ਰੀਜ਼ਨਸ ਉਹਦੇ ਕੈਮਰਾ ਦੇ ਅੱਗੇ ਨਹੀਂ ਆਉਣਾ ਚਾਹ ਰਹੀ ਸੀ। ਸੋ ਮੈਨੂੰ ਆ ਮਾਈਕ ਮਿਲਿਆ ਅਤੇ ਆ ਕੇਸ ਨਵਾਂ ਲਿਆ ਮੈਂ। ਕਲੀਅਰ ਕੇਸ ਮੇਰਾ ਪੁਰਾਣਾ ਵਾਲਾ ਫਟ ਗਿਆ ਸੀਗਾ। ਅਰਾਊਂਡ 120 ਦਾ ਉਹਨਾਂ ਨੇ ਮੈਨੂੰ ਟੋਟਲ ਦਿੱਤਾ। 120,000 ਸ਼ਿਲਿੰਗ। ਮੈਂ ਤੁਹਾਡੇ ਡਾਲਰਸ 'ਚ ਪ੍ਰਾਈਸ ਦੇ ਦੂੰਗਾ। ਵੈਸੇ 120,000 ਸ਼ਿਲਿੰਗ ਦਾ ਸੀਗਾ ਬਟ ਉਹਨਾਂ ਨੇ ਮੈਨੂੰ 110 ਦਾ ਦੇਤਾ ਅਤੇ ਕੇਸ 10,000 ਦਾ। 20,000 ਦਾ ਕੇਸ ਸੀਗਾ ਅਤੇ ਦੋਨਾਂ 'ਚ 20,000 ਡਿਸਕਾਊਂਟ ਦੇਤਾ। ਸੋ ਹਾਲ ਤੱਕ ਤਾਂ ਇਹੀ ਆ ਅਤੇ ਅਨਬੋਕਸਿੰਗ ਕਰਦਾ। ਮੈਨੂੰ ਪਤਾ ਬਹੁਤ ਵਧੀਆ ਕੁਆਲਿਟੀ ਦਾ ਮਾਈਕ ਹੈਗਾ ਹੈ ਅਤੇ ਰਾਤ ਨੂੰ ਜਾਵਾਂਗੇ ਫਿਲਮ ਦੇਖਣ ਜਾਣਾ ਉਦੋਂ ਯੂਜ਼ ਕਰਾਂਗੇ। ਅਤੇ ਕੱਲ੍ਹ ਨੂੰ ਏਅਰਪੋਰਟ ਵੀ ਜਾਣਾ। ਮੇਬੀ ਵੀ ਆਰ ਟਰੈਵਲਿੰਗ, ਮੇਬੀ ਵੀ ਆਰ ਨਾਟ ਟਰੈਵਲਿੰਗ। ਤਾਂ ਸਾਨੂੰ ਏਅਰਪੋਰਟ ਵੀ ਜਾਣਾ ਵਾ ਅਤੇ ਉਸ ਕਰਕੇ ਤਾਂ ਮੈਂ ਦਿੱਤਾ ਨਾ ਲਾਈਕ ਬਹੁਤ ਵਿੰਡ ਬਲਾਸਟ ਬਹੁਤ ਜ਼ਿਆਦਾ ਆਉਂਦਾ ਸੀ ਉਹ 'ਚ ਵੋਇਸ 'ਚ। ਤਾਂ ਮੈਂ ਕਿਹਾ ਪੁਰਾਣਾ ਖਰਾਬ ਹੋ ਗਿਆ ਸੀ। ਮੈਂ ਪਿਛਲਾ ਟ੍ਰਿਪ ਵੀ ਨਾ ਮਾਈਕ ਤੋਂ ਕੀਤਾ, ਪੁਰਾਣਾ ਖਰਾਬ ਹੋ ਗਿਆ ਸੀ। ਮੈਂ ਕਿਹਾ ਨਵਾਂ ਲਿਆਵਾਂ ਲਾਈਕ ਬੈਟਰ ਕੁਆਲਿਟੀ ਦੀ, ਨੋਇਜ਼ ਰਿਡਕਸ਼ਨ ਸਭ ਕੁਛ ਹੈਗਾ ਇਹ 'ਚ। Wherever love goes, there is also misery. It's no mystery. And you and I, we got history, yeah. Wherever love flows, there is also tragedy. When we're in too deep. And you and I, we got history, yeah.
ही गए सी एयरपोर्ट आ गए सी, तुसीं देख सकते हो पिछे। मैं ट्रॉली लैन गया सीगा उधरों, तो मैं नहीं ट्रैवल कर रहा, जस्ट माई डैड ट्रैवलिंग इज़ गोइंग इंडिया फॉर लाइक 10 days, सम बिजनेस ट्रिप हैगा, तां करके ड्रॉप करना आए सीगे। तो यार बहुत ज़्यादा गर्मी, इन्नी ज़्यादा गर्मी। तो जस्ट 4 o'clock की फ्लाइट है, तो राइट नाउ 1 o'clock 1:30 होने थे। बस हम समान लैके जाके अंदर इमिग्रेशन कराएंगे, तो आप ड्रॉप करके निकल जाएंगे करना। उधर एरिया च पुराना एयरपोर्ट है टर्मिनल 2, हूँ डोमैसटिक फ्लाइट्स भी यूज़ होता। इधर नवा एयरपोर्ट बनया से लाइक 2-3 साल हो गए। तो नवा एयरपोर्ट है, तो हूँ टर्मिनल 3 है इंटरनेशनल फ्लाइट्स। तो चलते हैं, मैं ट्रैवल करने का बहुत ज़्यादा दिल सी इंटरनेशनल, बट मेरे एग्जाम्स है प्री-मॉक्स है, सो आई कांट ट्रैवल। एक लास्ट क्लास हैगी है, क्लास खत्म हो तो फिर देखो ट्रैवल करना पूरा। तो बहुत वधिया एयरपोर्ट बनाते इन्होंने, पुराना वाला बहुत लाइक ओल्ड फैशन सीगा, नवा वाला बहुत सोहना है। असीं देख सकते हैं डिपार्चर्स एरिया हैगा, तो उधर अराइवल्स आ। तो पापा ने आई थिंक सो आफ्टर 2 weeks वापस आ जाना, तो उधर फिर पिकअप करना आवांगे। तो उधर का लाइक अर्ली मॉर्निंग आना है, लाइक अराउंड 2 o'clock 3 o'clock, उधर मज़ा आऊगा मॉर्निंग ड्राइव। सो अंदर चलते हैं, चेकिंग होनी है अंदर, तां फोन बंद करना है। हाँ जी, सो इमिग्रेशन हो गई अंदर सारी। तो जब असीं अंदर सीगे बारिश पैन लग गई सी, अंदर देखो मौसम चिल हो गया, सड़कां गिल्लियां फुल। तो हुण बस घरे जा रहे हैं, गड्डी वो खड़ी। तो इत्थों मस्कट की फ्लाइट हैगी कि 4:50 की, तो मस्कट तो दिल्ली आखिरी गड्डी चले हैं अज। वो सच बहुत सोहनी गड्डी है। चलो घरे पहुँच के फिर करते हैं गल।